ਬਸ
ਇਹੀ ਕਾਰਨ ਸੀ? ਹੋਰ ਕੀ? ਅੱਛਾ, ਉਸ ਦਿਨ ਜਦੋਂ ਮੈਂ ਤੈਨੂੰ ਕੱਲੇ ਨਾਲ ਵੇਖਣ ਆਈ ਸੀ ਉਦੋਂ ਤਾਂ ਬੜਾ ਬਿਟਰ ਬਿਟਰ ਝੱਕੀ ਜਾਂਦਾ ਸੀ ਮੇਰੇ ਵੱਲ ਨੂੰ। ਮੈਂ ਤਾਂ ਮੇਰੇ ਸੋਹਣੇ ਦੀਦੀ ਵੱਲ ਵੇਖਿਆ ਹੀ ਜਾਂਦਾ ਹੈ। ਮੈਂ ਤੈਨੂੰ ਸੋਹਣੀ ਲੱਗੀ ਸੀ ਨਾ? ਉਹ ਸੋਹਣੀ ਤਾਂ ਤੂੰ ਬਥੇਰੀ ਆ, ਨਾਲੇ ਗੱਲਾਂ ਵੀ ਨਾ ਮੇਰੇ ਨਾਲ ਇੰਜ ਕਰਦੀਆਂ ਜਿਵੇਂ ਮੇਰੇ ਨਾਲ ਲਾਵਾਂ ਲਈਆਂ ਹੋਣ। ਲਾਵਾਂ ਨਹੀਂ ਲਈਆਂ ਤਾਂ ਕੀ ਹੋਇਆ, ਪਰ ਆਪਣੀ ਕੋਈ ਸਾਂਝ ਤਾਂ ਹੈ ਨਾ? ਉਹ ਇਹੋ ਜਿਹੀ ਸਾਂਝ ਪਤਾ ਨਹੀਂ ਮੈਂ ਕਿੰਨੀਆਂ ਜੰਗੀਆਂ ਨਾਲ ਜੋੜ ਚੁੱਕਿਆ ਹੁਣ ਤੱਕ। ਜੇ ਇਹ ਗੱਲ ਤੂੰ ਮੈਨੂੰ ਉਸ ਦਿਨ ਦੱਸ ਦਿੰਦਾ ਤਾਂ ਮੈਂ ਤੈਨੂੰ ਨਾ ਨਾ ਕਰ ਦਿੰਦੀ। ਉਹ ਐਵੇਂ ਕਰ ਦਿੰਦੀ ਨਾ, ਮੇਰੇ ਵਰਗਾ ਕਲੇਰ ਬੰਦਾ ਛੱਡ ਕੇ ਹੋਰ ਤਾਂ ਆਪਣਾ ਦਾ ਤਾਰਾ ਤੋੜਨਾ ਸੀ। ਕੇਰੂ, ਤੂੰ ਬੇਸ਼ੱਕ ਮੈਨੂੰ ਕੱਲੇ ਕੋਲ ਖੇਡ ਕੇ ਜਾਣਾ ਹੋਊਗਾ, ਪਰ ਪਤਾ ਨਹੀਂ ਕਿਉਂ ਮੈਨੂੰ ਇੰਜ ਲੱਗਦਾ ਕਿ ਜਿਵੇਂ ਮੈਂ ਵਿਕੀ ਨਾ ਹੋਵਾਂ ਤੇਰੇ ਨਾਲ, ਤੇ ਇਸ ਘਰ ਨਾਲ ਜਿਵੇਂ ਮੇਰੀ ਕੋਈ ਪਿਛਲੇ ਜਨਮ ਦੀ ਸਾਂਝ ਹੋਵੇ। ਅੱਛਾ, ਪਰ ਮੈਨੂੰ ਇਹ ਜਿਹੀ ਗੱਲਾਂ ਤੋਂ ਬੜਾ ਡਰ ਲੱਗਦਾ। ਚੱਲ ਚੰਗਾ, ਮੈਂ ਖੇਤਾਂ ਦੇ ਕਿਹੜਾ ਮਰਿਆ ਵਾਂ। ਖੇਤਾਂ ਨੂੰ? ਉਹ ਆਹੋ, ਤੈਨੂੰ ਜੋ ਘਰੇ ਜਾਂਦਾ ਹੁਣ ਕੰਮ ਕਾਰ ਦਾ ਵੀ ਕਰਨਾ ਹੀ ਪੈਣਾ। ਕਈ ਤਾਂ ਲੈ ਜੋ ਲੈ ਜਾਂਦਾ ਜੀ। ਉਹ ਜੱਟ ਚੜਦਾ ਤੂੰ ਦੇਖਾ ਨੂੰ। ਤੈਨੂੰ ਕੀ ਪਤਾ ਕਿ ਮੈਂ ਆਪਣੀ ਜ਼ਿੰਦਗੀ ਕਿਵੇਂ ਡਰ ਡਰ ਕੇ ਲੰਘਾਈ ਹੈ, ਪਰ ਮੈਨੂੰ ਲੱਗਦਾ ਕਿ ਹੁਣ ਮੈਨੂੰ ਡਰਨ ਦੀ ਕੋਈ ਲੋੜ ਨਹੀਂ। ਤੂੰ ਜੋ ਆ ਗਿਆ ਮੇਰੀ ਜ਼ਿੰਦਗੀ 'ਚ, ਹੇ ਮੇਰੇ ਅੱਲਾ, ਮੇਰੇ ਯਕੀਨ ਮੈਂ ਬਣਾਈ ਰੱਖੀ, ਮੇਰੀ ਤੇਰੇ ਅੱਗੇ ਇਹੀ ਦੁਆ ਹੈ, ਇਹੀ ਦੁਆ ਹੈ। ਮਨ
ਕਰਦਾ ਕੁਝ ਗਾਉਂਦਿਆਂ ਗਾਉਂਦਿਆਂ ਰਾਤ ਗੁਜ਼ਰਦੇ ਚੁੱਪ ਕਰਕੇ ਮੈਂ ਵੀ ਵੇਖ ਲਵਾਂ ਕੁਝ ਆਪਣਾ ਵੇਖ ਲਵਾਂ ਬਸ ਪੁੱਤ ਪਰ ਕੇ ਰਾਹ ਚੱਲੇ ਕੱਲ ਵੀ ਹੋਣਾ ਸੂਰ ਜਾਹੂ ਸੂਰ ਜਾਵੇ ਤੂੰ ਅੱਜ ਦਾ ਵਖਤ ਪੂਗਾ ਚੱਲੇ ਅੱਜ ਦਾ ਵਖਤ ਪੂਗਾ ਚੱਲੇ ਪਿਓ ਵੀ ਬਣ ਗਿਆ ਤੇ ਯਾਰਾਂ ਨੂੰ ਦੱਸਿਆ ਤੱਕ ਨਹੀਂ। ਓਏ
ਜਨਾਬ ਇਹ ਬਾਹਰਲਾ ਬੰਦਾ ਜਿਹੜਾ ਪਿੰਡ ਦੇ ਮਾਮਲੇ ਵਿੱਚ ਬੋਲਣ ਲੱਗੀ ਗਾ ਓਏ ਬਾਹਰਲੇ ਨੂੰ ਤੂੰ ਕੀ ਮੇਰੀਆਂ ਲੱਤਾਂ ਭੰਦਰੀਆਂ ਆ ਜਦ ਇਕੱਠੇ ਲੁੱਟਾ ਇੱਥੇ ਕਰਦੇ ਸੀ ਉਦੋਂ ਨਹੀਂ ਸੀ ਮੈਂ ਬਾਹਰਲਾ ਹੱਥ ਤੱਕਿਆ ਵੀ ਜਨਾਨੀ ਪਿੱਛੇ ਲੱਗ ਕੇ ਤੂੰ ਮੈਨੂੰ ਬਾਹਰਲਾ ਦੱਸਦਾ ਜਿੱਦਿਆ ਤੇਰੀ ਮੌਤ ਗੱਲਾਂ ਕਰਾਉਂਦੀ ਆ ਉਹ ਤੂੰ ਬਾਹਰਲਾ ਚੱਲ ਬਸ ਤਿੱਤਰ ਹੋ ਰੋ ਉਹ ਜਾ ਓਏ ਜਾ ਮਦਾਨੀ ਪਾਉਂਦੀ ਤਾਂ ਮੇਰੇ ਵੰਗਾਂ ਦੀ ਸ਼ੰਕਾਰ ਸੁਣ ਕੇ
मेरा केरू मेरे कोल आके बैठ जांदा ते मैनू इंज निहारदा जिवें मैं बंसो नहीं कोई मूरत होवां। मैं सब कुछ भुल जावांगी, सब कुछ भुल जावांगी ते बस इन्ना याद रखांगी कि कुछ देर ले तेरे मत्थे ते हिंदुस्तान उग आया ते मेरे मत्थे ते पाकिस्तान। तू हौसला रखी, वो दिन जरूर आएगा जिस दिन आप एक दूजे के मत्थे तो ये मुल्क दी लकीर मिटा के अपना अपना नाम लिखांगे। अपनी निशानी दीपे दीपे दे बापू, इस घर विच इहो जी कोई जगह नहीं जिथे मेरी निशानी ना होवे। इस खुंजे उस नुक्कर ते खेतां दीआं बन्नियां ते चारे पासे पर मेरे कोल तेरी इक्को एक निशानी है दीपा, ओनू तां मेरे नाल जानदे जा दीपे बस अपनी बीबी दा ख्याल रखी ते मेरी फिकर ना करी। मैं कंध ते लीका पाई जावांगा मिटी जावांगा जिस दिन लीका सारियां खत्म हो गया। तू आ जा दीपे, दो मुल्का बिचाले खिच्ची लकीर दी मकान देन चले आ चंगा दीपे दे बापू, हुण सानू जाण दी आग्या दे ते कल सुन अपना ख्याल रखी, रोटी टाइम सिर खा लिया करी ते घर च बहुता खलारा ना पाई। रहेगा जदों तक तू वापिस नहीं आएगी। जिस दिन वापिस आ गई भावे मंजा अपने हत्थों नाल चुक के मैं जरूर आवांगी दीपे दे बापू, मैं जरूर आवांगी। परिंदे जिगर पाता किसे दी अक गुआची किसे दे पर किसे दे करी सड़े रे। तुहानू की पता दिले तीड़े आनू के एक कर्च कितने हाजरी। ये सी नाटक परिंदे जान हुण किथे।